ਆਪਾਂ ਨੂੰ ਬੁਲਾਇਆ ਸੀ ਨਾ ਉਹਨਾਂ ਦੇ ਘਰੇ ਬੀਬੀ ਹੁਣ ਵੀ ਉਹ ਕੰਮ ਕਰਦੀ ਹਾਈਟ ਬੜੀ ਆ ਕਾਲੇ ਰੰਗ ਦੀ 6 ਫੁੱਟ ਕੱਦ ਹੋਣਾ ਹੈ ਤੇ ਜਦ ਉਹਨਾਂ ਦੇ ਘਰੇ ਆਪਾਂ ਰੁਕੇ ਦੀਵਾਨ ਲੱਗੇ ਭਾਈ ਭਗਵੰਤ ਸਿੰਘ ਆ ਉਹਦਾ ਨਾਂ ਤੇ ਉਹਨੂੰ ਰੋਗ ਲੱਗ ਗਿਆ ਰੋਗ ਕੀ ਉਹੀ HIV ਐਡਸ ਦੀ ਬਿਮਾਰੀ ਹੋ ਗਈ ਸੁੱਕ ਸੁੱਕ ਕੇ ਮੰਜੇ 'ਚ ਪਿਆ ਤੇ ਜਦ ਆਪਾਂ ਉੱਥੇ ਰੁਕੇ ਤੇ ਆਸਾ ਦੀ ਵਾਰ ਕਰਕੇ ਹਟੇ ਨਾ ਭਗਵੰਤ ਸਾਨੂੰ ਉਹਦੇ ਮੰਜੇ ਕੋਲੇ ਲੈ ਗਿਆ ਬੈਗ 'ਚ ਜਿੱਥੇ ਰਹਿੰਦੇ ਸੀ ਕਹਿੰਦਾ ਜੀ ਆਹ ਆਪਣਾ ਨਾ ਜਿਹੜੀ ਮਰੀਅਮ ਹੈ ਬੀਬੀ ਇਹਦੇ ਘਰ ਵਾਲਾ ਹੈ ਮਰੀਅਮ ਦੇ ਇਹਨੂੰ ਐਡਸ ਦੀ ਬਿਮਾਰੀ ਹੈ ਤੇ ਆਹ ਸੁੱਕ ਸੁੱਕ ਕੇ ਵਿਚਾਰਾ 2 ਸਾਲ ਹੋ ਗਏ ਮੰਜੇ 'ਚ ਪਿਆ ਇਹਦੇ ਲਈ ਕੋਈ ਦੁਆ ਅਰਦਾਸ ਕਰੋ ਮੈਂ ਪੁੱਛਿਆ ਮਖੇ ਬਾਣੀ ਤਾਂ ਹੁਣ ਕੀ ਪੜੂਗਾ ਵਿਚਾਰਾ ਅਸੀਂ ਉਹਨੂੰ ਕਿਹਾ ਮਖੇ ਇਹਨੂੰ ਇੱਕ ਹੀ ਸਬਕ ਸਿਖਾ ਦੇ ਇਹਨੂੰ ਕਹਿ ਤੂੰ ਕਿਹਾ ਕਰ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਇੰਨਾ ਹੀ ਵਚਨ ਕਹਿ ਲਿਆ ਕਰ ਉਹਨੂੰ ਧੰਨ ਕਹਿਣ ਦਾ ਕਿੱਡਾ ਵੱਲਾ ਫਲ ਹੈ ਤਾਰਿਆ ਜਹਾਨ ਲਿਹਾ ਅਭਿਮਾਨ ਜਿੰਨੀ ਦਰਸ਼ਨ ਪਾਇਆ ਜਿਸਨੇ ਤੈਨੂੰ ਧੰਨ ਕਿਹਾ ਦਿਨ ਜਮ ਨੇੜ ਨਾ ਆਇਆ ਉਹਨਾਂ ਨੂੰ ਤਾਂ ਜਮਦੂਤ ਵੀ ਛੱਡ ਕੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਧੰਨ ਕਿਹਾ ਤੇ ਜਦ ਅਗਲੇ ਸਾਲ ਆਪਾਂ ਫੇਰ ਗਏ ਤੇ ਗੱਡੀ ਤੇ ਲੈ ਕੇ ਪਹੁੰਚੇ ਤੇ ਦਰਵਾਜ਼ਾ ਖੋਲਿਆ ਤੇ ਅਸੀਂ ਜਾ ਕੇ ਉਤਰ ਕੇ ਬੈਠੇ ਤੇ ਉਹ ਦੋਨੇ ਜਾਣੇ ਮਰੀਅਮ ਤੇ ਉਹ ਭਾਈ ਨਾਲ ਆ ਗਿਆ ਤੇ ਮੱਥਾ ਰੱਖ ਕੇ ਨਾ ਚਰਨਾਂ ਤੇ ਉਹ ਬੋਲੀ ਜਾਣ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਬੜੇ ਸੋਹਣੇ ਲੱਗਣ ਮੈਨੂੰ ਭਗਵੰਤ ਕਹਿੰਦਾ ਜੀ ਸਿਆਣਿਆ ਮਖ ਨਹੀਂ ਕਹਿੰਦਾ ਇਹ ਉਹੀ ਬੰਦਾ ਹੈ ਐਡਸ ਵਾਲਾ ਇਹਦੇ ਘਰ ਵਾਲਾ ਕਹਿੰਦੇ ਜੀ ਇਹ ਰਿਪੋਰਟਾਂ ਕਰਾਈਆਂ ਜਿਹੜਾ ਪਿਆ ਸੀ ਆ ਵੇਖੋ ਹੁਣ ਗੇਟ ਵੀ ਇਹਨੇ ਖੋਲਿਆ ਤੰਦਰੁਸਤ ਹੋ ਗਿਆ ਉਹ ਤੇਰੇ ਸਾਰਿਆਂ ਰੋਗਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ ਸਾਰਿਆਂ ਰੋਗਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ ਬਿੰਦ ਤਾਂ ਪੂਰੇ ਗੁਣ